हेलो जी, कितना हाल चाल? लो जी, जी आया नूं सानूं पता तुसीं अगले पार्ट दा वेट कर रहे सो, ते ईद दा जतीजा देण ते आपां जिहड़ा ए परौणिआं ने सानूं ना लाइव आउण ही नहीं गा दित्ता। मतलब हरे भी बाहर बैठे रहे, उन्हां नूं आखिआ यार 2 मिंट दवो ते असीं सिर्फ ना वीडियो बणा के आए, क्योंकि साडे भैणां भरा जिहड़ी फैमिली उधर दी ओह वेट कर रही होणी है वीडियो दा। असां वी दूसरी फैमिली वेट कर रहे ते असीं फटाफट जिहड़े आ ना वीडियो बणा लईए, इस करके लाइव दा टाइम नहीं लगा। पर आपां 2-4 दिन कढ के ना जिवें ही थोड़ा रश घटदा ते फिर आपां लाइव आवांगे जरूर। ਤੇ ਆਪਾਂ ਇਹਦਾ ਕਮੈਂਟ ਪੜ ਲੈਨੇ ਆ ਬਾਜਵਾ ਸਾਹਿਬ, ਪਹਿਲੇ ਛੇਤੀ ਛੇਤੀ ਕੀ ਹੈ ਜੀ? ਚੇਤਨ ਸ਼ਰਮਾ, ਚੇਤਨ ਸ਼ਰਮਾ ਕਹਿੰਦਾ ਜੀ, ਭਾਈ ਜੀ ਮੇਰਾ ਨਾਮ ਲੈ ਸਕਦੇ ਹੋ ਆਪਣੇ ਅਗਲੀ ਵੀਡੀਓ 'ਚ? ਮੇਰਾ ਨਾਮ ਚੇਤਨ ਸ਼ਰਮਾ, ਮੈਂ ਤੁਹਾਡੀ ਵੀਡੀਓਜ਼ ਰੋਜ਼ ਦੇਖਦਾ, ਮੈਨੂੰ ਬਹੁਤ ਵਧੀਆ ਲੱਗਦਾ ਤੁਹਾਡੇ ਸਭ ਦਾ ਰਿਐਕਸ਼ਨ। ਥੈਂਕ ਯੂ ਜੀ, ਥੈਂਕ ਯੂ। ਆਪਾਂ ਲਓ ਜੀ ਤੁਹਾਡਾ ਨਾਮ ਹੀ ਲੈ ਲਿਆ ਅਤੇ ਤੁਹਾਡਾ ਮੈਸੇਜ ਵੀ ਪੜ੍ਹ ਲਿਆ ਆਪਾਂ, ਅਤੇ ਹੁਣ ਆਪਾਂ ਜਿਹੜੀ ਹੈ ਜੀ ਵੀਡੀਓ ਸ਼ੁਰੂ ਕਰਨੇ ਆ। ਫਿਲਮ ਆਪਾਂ ਵੇਖਣ ਡਏ ਹਾਂ अंग्रेज, अंग्रेजी तो छड़ी जी, आप उतो शुरू करते हैं जी। इन्हों का नाम है सरदार सोही सिंह। स्वाद ही आ गया वे। गोहे वाले हाथ फड़ेगा। ओ अड़के डिग पे, ओ सप, मेरा सप क्या हो गया है? ओ सप ने बचा ले बापू, है मेरा बापू, बापू कुछ नहीं होगा। लत बंदे ने, लत बंदे ने हुन केड़ा तेरे पीछे भजन लग गया? मैं ता कह रहा जहर ना चढ़ जाए। हां फिर पूछता क्यों है बन? बापू, बापू मैं सच्ची कहनी है, मेरा कोई कसूर नहीं, मैं नहीं जानती इनू। बापू मैं लगता कोई फायदा नहीं। आई क्यों कह रहे तू बन? बापू, बापू, बापू। बड़ा छेती असर होया सर। पता नहीं क्यों जा जहर है ये, मैनू लगता कोई नवी किस्म का सप निकलिया। काका भाई बस करो, चलो भी चलो, आ दूजा बंदा दवाई थले सट करो, दवाई थले सट करो। अच्छा पहले अपने भी इधर करते होंगे हकीम जी ना, के मतलब हुए बापू ने? मेरा हकीम किशोरी लाल दा तजर्बा कहिंदा है कि तुहाडे बापू दी हड्डी बड़ी सख्त है, सप दा दंद भी अंदर रह गया लगता है। ओ वेखो, ओ वेखो तुहाडे बापू जी नूं होश आ रहा है। ओ बाबा शुक्र कर, तेरी जान बच गई है, जबान चली गई तो फिर की होया? शुक्र कर, शुक्र कर दा, हुन मेरे बापू ने बोल नहीं सकना। बापू मेरी कोई गलती नहीं है, मैं नहीं जानती इनू, इन्हें मैंने क्या प्रसाद है, हुन मैं प्रसाद नू किवें मना करती? हाँ जी हाँ जी, नैणा दे भी गया सी, मैं ते मेरा बापू ते मैं ते गलियां च वंडदा फिरदा। बापू की कह रहे है? पता नहीं, मैं लगता कह रहे ने कि प्यार ना रहो नहीं तो गोली मार दूंगा। नहीं नहीं नहीं, कुछ और कह रहे है। मैनू लगता है ओनू तुहाडे च सप दिख रहा है, तुसी जाओ ते मैनू इन्हां दा इलाज करन दिओ। शुक्रिया रब्बा, इनू कहिंदे इक सप दो निशाने, बापू जी बच गए आपां वी। ओ ओ भाई हुण ना लैके प्रसाद, साडे बापू नूं पसंद नहीं है, हुण तू जा छेती जा। हाथ हाथ रे भी होते यार, मैं तो बात ही फड़ूंगा। चंगा मड़ो, मेरी केसी में लत्त नूं मन्नी सी, बाद च लै जी। चलो भी व्याह तो बाद ही लै जाऊं फिर। अच्छा आंदे ने एमी दी पहली फिल्म सी, एमी भी रख ली। हाँ बहुत ही बढ़िया करैक्टर, मतलब रोल प्ले किया इहदे विच। चलो बंदे का बचा तो हो गया भाई, घरे तो बैठा, तुरनों रह गया है।
ਚੱਲ ਬਥੇਰਾ ਤੁਰ ਫਿਰ ਲਿਆ ਹੋਰ ਕਿੰਨਾ ਕੁ ਤੁਰਨਾ ਫਿਰਨਾ ਸੀ ਆਹੋ ਚੁੱਪ ਕਰ ਇਹਨਾਂ ਕੀ ਕਹਿੰਦਾ ਵਿਚਾਰੀਆਂ ਨੇ ਪਤਾ ਨੀ ਕਿਹੜੇ ਮਾੜੇ ਸੁਭਾਅ ਵਾਲੇ ਸੱਪ ਨੇ ਡੰਗਿਆ ਤੈਨੂੰ ਚੁੱਪ ਜਾਣੇ ਆ ਬੀਬੀ ਚੰਗਾ ਭਾਈ ਹਾਂਜੀ ਬਜ਼ੁਰਗੋ ਤਗੜੇ ਜੇ ਤਗੜਿਆ ਬੁੱਧ ਤਗੜਿਆ ਅੱਛਾ ਤੇ ਬੇਬੇ ਆਪਣਾ ਰਣਸਿਓ ਲਈ ਜਾਣਾ ਸੀ ਘਰ ਕਿਹੜੇ ਬੰਦੇ ਉਹਦਾ ਆ ਰਣਸਿਓ ਦਾ ਹਾਂ ਬੇਬੇ ਆ ਸਿੱਧਾ ਜਾ ਕੇ ਆ ਪਹਿਲੇ ਮੋੜ ਤੋਂ ਪੁੱਠਾ ਹੋ ਕੇ ਸਿੱਧਾ ਹੋ ਜੀ ਬੇਬੇ ਸੱਜੇ ਖੱਬੇ ਸੁਣਿਆ ਪੁੱਠਾ ਹੋ ਕੇ ਸਿੱਧਾ ਹੋ ਜੀ ਕੋਈ ਬੇ ਪੁੱਤ ਖੱਬੇ ਹੱਥ ਨੂੰ ਪੁੱਠਾ ਹੋ ਕੇ ਸੱਜੇ ਹੱਥ ਨੂੰ ਸਿੱਧਾ ਹੋ ਜੀ ਅੱਛਾ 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 ਇੱਕ ਤੇ ਬੇਬੇ ਤੁਹਾਡੀ ਬੋਲੀ ਵੇ ਨਾ ਤੂੰ ਕਿੱਥੋਂ ਆਇਆ ਸ਼ੇਰਾ ਮੈਂ ਬੇਬੇ ਬਰਸ਼ੀਆਂ ਵਾਲਾ ਤੋਂ ਆਪਣਾ ਲਾਹੌਰ ਦੇ ਲਾਗੇ ਪਿੰਡ ਆ ਸ਼ੇਖੂਪੁਰੇ ਲਾਗ ਆ ਕਿਹਨਾਂ ਦੇ ਘਰ ਦਾ ਪੁੱਤ ਮੈਂ ਬੇਬੇ ਜੀਤ ਤੋਂ ਵੱਲੀ ਹਾਂ ਜੀਤ ਕੇ ਲੱਸੀ ਦਾ ਗਲਾਸ ਲੈ ਕੇ ਆਈ ਫਿਰ ਘੋੜੀ ਬੰਦ ਨਾ ਬੇਬੇ ਸੱਪ ਲੜ ਗਿਆ ਸੀ ਤਾਂ ਹੀ ਤਾਂ ਬੋਲਣ ਰਹਿ ਗਿਆ ਅੱਛਾ ਜੀਭ ਤੇ ਲੜਾ ਲਿਆ ਸੱਪ ਖੁੱਡਾਂ ਚ ਆਂਡੇ ਲੱਭਦੇ ਜੀਭ ਤੇ ਨੀ ਲੜਿਆ ਟੰਗ ਤੇ ਲੜ ਗਿਆ ਸੀ ਤਾਂ ਹੀ ਤਾਂ ਪਾਸਾ ਮਾਰਿਆ ਗਿਆ ਇਹਦਾ ਅੱਛਾ ਫਿਰ ਤੁਸੀਂ ਇੱਕ ਕੰਮ ਕਰੋ ਕੀ ਪੁੱਤ ਸਵੇਰੇ ਉੱਠ ਕੇ ਨਾ ਅੱਖ ਦੇ ਦੋ ਪੱਤੇ ਕੁੱਟ ਕੇ ਨਿਰਣੇ ਕਾਲ ਜੇ ਇਹਨਾਂ ਦੀ ਲੱਤ ਨਾ ਬੰਨੋ ਅੱਛਾ ਇਹ ਕੋਈ ਘਰ ਦਾ ਵੱਡਾ ਮੁੰਡਾ ਕਰੇ ਤਾਂ ਬਹੁਤ ਵਧੀਆ ਗਾ ਲੈ ਪੁੱਤ ਸਾਰਾ ਟੱਬਰ ਦਾ ਵਿਆਹ ਤੇ ਗਿਆ ਹੋਇਆ ਘਰ ਚ ਮੈਂ ਇਹ ਤੇ ਆ ਮੇਰੀ ਪੋਤੀ ਹੈ ਆ ਲੱਸੀ ਮੇਰੀ ਪੋਤੀ ਨਾ ਬਾਹਲੀ ਸਿਆਣੀ ਹੈ ਕਰੋਸ਼ੀਆ ਬੁਣ ਲੈਂਦੀ ਹੈ ਨਾਲੇ ਬਣਾ ਲੈਂਦੀ ਹੈ ਤੇ ਦਰੀਆਂ ਤੇ ਨਮੂਨੇ ਪਾ ਲੈਂਦੀ ਹੈ ਤੇ ਗੋਹਾ ਕੂੜਾ ਤਾਂ ਏਡਾ ਸੋਹਣਾ ਕਰਦੀ ਹੈ ਪੰਜੇ ਨਹੀਂ ਡਿੱਗਣ ਦਿੰਦੀ ਬੇਬੇ ਜਿਹੜਾ ਮੈਂ ਪੜ੍ਹੀ ਆ ਉਹ ਲੈ ਆ ਤਾਂ ਮੈਂ ਭੁੱਲ ਹੀ ਗਈ ਸੀ ਮੇਰੀ ਪੋਤੀ ਇੱਕ ਜਮਾਤ ਪੜ੍ਹੀ ਹੋਈ ਹੈ ਆਪਦਾ ਨਾਂ ਐਡਾ ਸੋਹਣਾ ਲਿਖਦੀ ਹੈ ਨਾ ਬਸ ਪੁੱਛੀ ਨਾ ਅੰਗੂਠਾ ਲਾਉਣ ਨਾਲੋਂ ਬੰਦਾ ਆਪਦਾ ਨਾਂ ਸੋਹਣਾ ਲਿਖ ਲੇ ਹੋਰ ਬੰਦੇ ਨੂੰ ਕੀ ਚਾਹੀਦਾ ਪੁੱਤ ਆਹੋ ਬੇਬੇ ਜੇ ਧੀ ਪੁੱਤ ਅਸੀਂ ਨੱਕ ਪੜ੍ਹਿਆ ਲਿਖਿਆ ਹੋਵੇ ਤੇ ਘਰ ਵਾਲਾ ਚੰਗਾ ਲੱਭ ਜਾਂਦਾ ਆ ਪੁੱਤ ਤੂੰ ਕੋਈ ਆਪਦੇ ਇਲਾਕੇ ਦੇਸ਼ ਚੰਗਾ ਮੁੰਡਾ ਸਾਡੇ ਤਾਂ ਇੱਧਰ ਬਾਹਲਾ ਹੀ ਬੁਰਾ ਹਾਲ ਹੈ ਇਧਰ ਧੀ ਪੁੱਤ ਵਿਆਹ ਤਾ ਨਾ ਤਾਂ ਡੋਬਣ ਵਾਲਾ ਹੀ ਹਾਲ ਹੈ ਪੁੱਤ ਆਹੋ ਵੀ ਮੈਂ ਲਾਇਆ ਹਿਸਾਬ ਇੱਥੇ ਨਾ ਤੇ ਕੋਈ ਤੇ ਖੂਹ ਹੀ ਛੱਪੜਾਂ ਦੇ ਮੰਦੇ ਹਾਲ ਵਿੱਚ ਹੀ ਡੰਗਰ ਪਾਣੀ ਪੀਆਂ ਦੇ ਵਿੱਚ ਹੀ ਬੰਦੇ ਪਾਣੀ ਪੀਆਂ ਦੇ ਜੰਗਲੀ ਲੋਕ ਆ ਇੱਥੇ ਨਾ ਕਿਸੇ ਨੂੰ ਖਾਣ ਦਾ ਪਤਾ ਨਾ ਇੱਥੇ ਬੇਬੇ ਕਿਸੇ ਨੂੰ ਪੀਣ ਦਾ ਪਤਾ ਇੰਨੇ ਮਾੜੇ ਨੀ ਭਾਈ ਜਿੰਨਾ ਤੂੰ ਕਹਿ ਗਿਆ ਲੈ ਬੇਬੇ ਤੂੰ ਗੁੱਸਾ ਹੀ ਕਰ ਗਈ ਫਿਰ ਮੈਂ ਚੱਲਦਾ ਚੰਗਾ ਬਾਪੂ ਮੱਥਾ ਟੇਕਦਾ ਚੱਲਦਾ ਫਿਰ ਮੈਂ ਗੇੜਾ ਗੂੜਾ ਮਾਰਦਾ ਰਹੂੰਗਾ ਹੌਲੀ ਬੋਲ ਭਾਈ ਜ਼ਬਾਨ ਹੀ ਗਈ ਆ ਕੰਨ ਤਾਂ ਨਹੀਂ ਗਏ ਬੇਬੇ ਵੀ ਨਾ ਕਿਸੇ ਵੀ ਰਾਜਾਂ ਦੇ ਨਾਲ ਸਕੀਰੀ ਕੱਢ ਲੈਂਦੀ ਆ ਹਾਂਜੀ ਮੱਥਾ ਟੇਕਦਾ ਬਜ਼ੁਰਗੋ ਮੱਥਾ ਟੇਕਦਾ ਪੈਰੀ ਪੈਣਾ ਬੇਬੇ ਜਿਉਂਦਾ ਰਹਿ ਪੁੱਤ ਜਵਾਨੀਆਂ ਮਾਣੇ ਕਿਵੇਂ ਬਾਬਾ ਤਗੜਾ ਚੱਲ ਕੋਈ ਨਾ ਬੇਬੇ ਮੈਂ ਕਿਹੜਾ ਪੀਣੀ ਸੀ ਮੈਂ ਤੇ ਬਾਪੂ ਲਈ ਪੁੱਛਦਾ ਸੀ ਚੱਲ ਕੋਈ ਨੀ ਬੇਬੇ ਪਾਣੀ ਜੀ ਪਿਆਨੇ ਆਪਾਂ ਤੂੰ ਬੈਠ ਪੁੱਤੋਂ ਲੈ ਕੇ ਆਉਂਦੀ ਹੈ ਉਹ ਲੈ ਕੋਈ ਨਾ ਬੇਬੇ ਤੁਹਾਡੇ ਘਰ ਦਾ ਮੁੰਡਾ ਮੈਂ ਮਾਸੀ ਦੇ ਮੁੰਡੇ ਦੀ ਕੁੜੀ ਦੀ ਗਾਂ ਸਹੁਰਿਆਂ ਸਕੀਰੀ ਚ ਪੈਣਾ ਬੇਬੇ ਘਰ ਦੀ ਗੱਲ ਹੋਈ ਕਿ ਨਾ ਲੈ ਜਿਹੜਾ ਬੰਦਾ ਮੇਰੀ ਸਕੀਰੀ ਚ ਹੋਵੇ ਨਾ ਇਹਨੂੰ ਭੈੜੇ ਹੀ ਲੱਗਦਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਉਹ ਪਾਣੀ ਲੈਣਾ ਸੀ ਬਾਪੂ ਆਤੇ ਬੜੇ ਗੁੱਸੇ ਲੱਗਦੇ ਜੀ ਉਹ ਜਦੋਂ ਕੱਲ੍ਹ ਤੁਸੀਂ ਲੱਸੀ ਲੈ ਕੇ ਆਏ ਨਾ ਮੈਂ ਕਰੇ ਤੁਹਾਡੀਆਂ ਅੱਖਾਂ 'ਚ ਵੇਖ ਬੈਠਾ ਮੈਨੂੰ ਸੁੱਝੇ ਹੀ ਕੁਛ ਨਹੀਂ
ਕੋਈ ਸਾਹ ਵੀ ਨਹੀਂ ਰਿਹਾ ਗਲਾਸ ਕਿੱਥੇ ਤੇ ਉਂਗਲਾਂ ਕਿੱਥੇ ਉਹ ਤੁਹਾਡੀਆਂ ਅੱਖਾਂ ਹੈਗੇ ਨੇ ਸੁਣੇ ਨੇ ਨਾ ਕੋਈ ਵੀ ਡੁੱਬ ਕੇ ਮਰ ਸਕਦਾ ਬੇਬੇ ਓਏ ਕੋਈ ਨਹੀਂ ਕੋਈ ਨਹੀਂ ਕੋਈ उधर आसला के बैठा है पत्ता अच्छा भैया पत्ता मतलब ना आंदे ने पिछे रोटी लैके जिहड़े जांदे ना उन्होंने पत्ता मैं कई फिल्मां इन्हां दीआं पुरानीआं ना फिल्मां उन्हां च वेख्या है रोटी खड़े मेरे पता देने हूँ तो मुक गया सिस्टम हूँ कौन मगर रोटी खड़ता है दूर मतलब वो हूँ बंदे खड़ते ना मतलब औरत नहीं खड़दिया हम हाँ जी बजुर्ग तगड़े जे बापू जी अच्छा भाई दवाई लिया है ना आहो बेबे दवाई लेके आया ਆਉਂਦੀ ਮਾੜੀ ਮਾੜੀ ਸਮਝ ਬਾਬੇ ਦੀ ਹੁਣ ਤੇ ਜਿਹੜੀ ਹੁਣ ਲੈ ਕੇ ਆਣਾ ਦਵਾਈ ਇਹ ਬੇਬੇ ਆਪਾਂ ਪਾਣੀ 'ਚ ਬਾਲ ਕੇ ਦੇਣੀ ਬਾਪੂ ਨੂੰ ਅੱਛਾ ਨਹੀਂ ਮਾੜੋ ਉਹ ਨਹੀਂ ਨਹੀਂ ਮਾੜੋ ਨੂੰ ਕਿਉਂ ਕਹਿਣਾ ਮੈਂ ਆਪੇ ਲੈ ਆਉਣਾ ਜਾ ਕੇ ਬੇਬੇ ਨਾ ਪੁੱਤ ਤੂੰ ਕਿਉਂ ਲੈ ਗਿਆ ਮੈਂ ਲਿਆਉਣੀ ਆ ਉਹ ਨਹੀਂ ਨਹੀਂ ਮਹਾਂ ਦੇ ਕੇ ਮੌਕਾ ਮਿਲਦਾ ਬਜ਼ੁਰਗਾਂ ਦੀ ਸੇਵਾ ਕਰਨ ਦਾ ਨਹੀਂ ਨਹੀਂ ਪੁੱਤ ਲੈ ਤੁਹਾਡੇ ਘਰ ਦਾ ਮੁੰਡਾ ਮੈਂ ਤੁਹਾਡੀ ਮਾਸੀ ਦੇ ਮੁੰਡੇ ਦੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਕੁੜੀ ਫੁਲਕਾਰੀ ਕੱਢਦੀ ਜ਼ਿਆਦਾ ਸੋਹਣੀ ਲੱਗਦੀ ਕਿ ਫੁਲਕਾਰੀ ਲੈ ਕੇ ਉਹ ਪਿਆ ਚੁੱਲਾ ਵੱਡਿਆਂ ਦੀ ਸੇਵਾ ਕਰ ਜਿੰਨਾ ਤੈਨੂੰ ਮੇਰੇ ਤੇ ਗੁੱਸਾ ਚੁੱਲੇ ਦੀ ਕੀ ਲੋੜ ਆ ਤੂੰ ਪਤੀਲੀ ਹੱਥ ਚੁੱਕੇ ਤੇ ਪਾਣੀ ਉੱਬਲ ਜੇ ਗੱਲਾਂ ਬਹੁਤ ਜਾਣਦਾ ਲੈ ਭੌਂਕਿਆਂ ਦੇ ਵੱਜਦਿਆਂ ਪਿੰਡ ਅਸੀਂ ਅੱਛਾ ਤੇ ਮੈਂ ਇੱਕ ਗੱਲ ਕਹਿਣੀ ਸੀ ਯਾਰ ਮੈਂ ਨਾ ਰੋਜ਼ ਰੋਜ਼ ਘਰ ਆਉਂਦਾ ਚੰਗਾ ਨਹੀਂ ਲੱਗਦਾ ਤੇ ਨਾ ਤੂੰ ਦਰਗਾਹ 'ਤੇ ਆ ਜਾ ਕਰ ਅਤੇ ਬਾਪੂ ਦਾ ਪਤਾ ਉੱਥੇ ਦੱਸ ਜਾ ਕਰ ਆ ਕੇ ਨਾ ਮੈਂ ਕਿਉਂ ਆਉਂਗੀ ਦਰਗਾਹ 'ਤੇ ਲੈ ਰੱਬ ਦਾ ਘਰ ਕੋਈ ਵੀ ਆ ਜਾ ਸਕਦਾ ਨਾਲੇ ਨਾ ਤੁਹਾਡੇ ਇਲਾਕੇ ਦੇ ਲੋਕ ਬਹੁਤ ਸੋਹਣੇ ਆ ਪੁੱਛੀ ਕੁਛ ਨਾ ਪਰ ਅੱਡੀਆਂ ਮਲੀਆਂ ਹੁੰਦੀਆਂ ਅੱਡੀਆਂ ਕੂਚ ਕੇ ਰੱਖਿਆ ਕਰੋ ਅੱਛਾ ਇਹ ਚਲਾਕ ਹੈ ਤੇ ਦੂਸਰਾ ਜਿਹੜਾ ਹੈ ਨਾ ਉਹ ਭੋਲਾ ਹੈ ਮਤਲਬ ਸਿੱਧਾ ਜਿਹਾ ਤੇ ਹੁਣ ਵੇਖੋ ਕੀ ਬਣਦਾ ਬਹੁਤ ਤੇਜ਼ ਅੱਛਾ ਬੇਬੇ ਤੇ ਨਾਲੇ ਉੱਠ ਕੇ ਟੁਰ ਵੀ ਪਿਆ ਖੂਬੀਆਂ ਖਾਮੀਆਂ ਦੱਸ ਦਿੰਦਾ ਹਾਂ ਬਿਲਕੁਲ ਤੇ ਹੁਣ ਆਪਾਂ ਟਵਿਸਟ ਵੀ ਆ ਗਿਆ ਨਾ ਆਪਣੀ ਸਟੋਰੀ ਦੇ ਵਿੱਚ ਵੀ ਟਵਿਸਟ ਆ ਗਿਆ ਸਟੋਰੀ 'ਚ ਹੁਣ ਮਤਲਬ ਬੰਦੇ ਦੋ ਹੋ ਗਏ ਨੇ ਪਹਿਲੀ ਫਿਲਮ ਸੀ ਜਿਹਦੇ ਵਿੱਚ ਮਤਲਬ ਇੰਟਰੋਡਿਊਸ ਕਰਵਾਇਆ ਸੀ ਉਹਨਾਂ ਨੇ ਅੰਗਰੇਜ਼ ਦੇ ਵਿੱਚ ਤੇ ਇਹਦੇ ਵਿੱਚ ਵੀ ਕਮਾਲ ਦੀ ਐਕਟਿੰਗ ਤੇ ਮੈਂ ਕਹਿੰਦਾ ਤਾਬੜ ਤੋੜ ਏਦਾਂ ਹੀ ਉਸ ਤੋਂ ਬਾਅਦ ਵੀ ਜਿੰਨੀਆਂ ਫਿਲਮਾਂ ਇਹਨਾਂ ਦੀਆਂ ਆਈਆਂ ਨੇ ਸਕਸੈਸਫੁਲ ਫਿਲਮਾਂ ਸਾਰੀਆਂ ਬਹੁਤ ਵਧੀਆ ਗਈਆਂ ਨੇ ਚਲੋ ਅਗਲਾ ਪਾਰਟ ਵੇਖੀਏ ਹੁਣ ਆਪਾਂ ਚਲੋ ਜੀ ਅਗਲਾ ਪਾਰਟ ਵੇਖਦੇ ਹਾਂ ਤੁਸੀਂ ਵੀ ਡਿਸਕ੍ਰਿਪਸ਼ਨ 'ਚ ਜਾ ਕੇ ਵੇਖੋ ਅਗਲਾ ਪਾਰਟ ਅਤੇ ਆਪਾਂ ਮਿਲਦੇ ਹਾਂ ਅਗਲੇ ਵੀਡੀਓ ਵਿੱਚ